ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਕੋਲ ਆਈ ਆ ਟਾਟਾ ਬੱਸ, ਜਿਹਦੇ ਵਿੱਚ 2 ਫਾਲਟ ਨੇ ਏਸੀ ਦੀ ਪ੍ਰੋਬਲਮ ਆ ਦੋਸਤੋ। ਤੇ ਸਟੈਪ ਬਾਈ ਸਟੈਪ ਆਪਾਂ ਤੁਹਾਨੂੰ ਸਾਰੇ ਫਾਲਟ ਦਿਖਾਵਾਂਗੇ ਤੇ ਐਂਡ ਕਲੀਅਰ ਕਰਾਂਗੇ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਖੋਲਾਂਗੇ ਆਪਾਂ ਆਹ ਡਿਸਪਲੇ ਏਸੀ ਦੀ, ਜਿੱਥੋਂ ਆਪਾਂ ਏਸੀ ਔਨ ਆਫ ਕਰਦੇ ਹਾਂ ਦੋਸਤੋ। ਤੇ ਤੁਸੀਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਪਾਂ ਤੁਹਾਨੂੰ 2 ਫਾਲਟ ਦਿਖਾਉਂਦੇ ਆ ਤੇ ਸੋਲਵ ਕਰਾਂਗੇ, ਤੇ ਜਿਹੜੀ ਬੱਸ ਦੇ ਵਿੱਚ ਆਉਂਦੇ ਆ ਤੇ ਜਿਹਦੇ ਕਰਕੇ ਏਸੀ ਇੰਜਨ ਸਟਾਰਟ ਨਹੀਂ ਹੁੰਦਾ। ਤੇ ਸਭ ਤੋਂ ਪਹਿਲਾਂ ਆਪਾਂ ਏਸੀ ਔਨ ਕੀਤਾ ਦੋਸਤੋ, ਤੁਸੀਂ ਦੇਖ ਸਕਦੇ ਹੋ ਡਿਸਪਲੇ ਦੇ ਉੱਪਰ ਆਪਾਂ ਔਨ ਕੀਤਾ ਏਸੀ, ਤੇ ਏਸੀ ਇੰਜਨ ਇਹਦਾ ਸਟਾਰਟ ਕਰਨ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਪਰ ਸਟਾਰਟ ਨਹੀਂ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਫਾਲਟ ਆ ਰਿਹਾ ਇਹਦੇ ਵਿੱਚ E1। ਤੇ ਇਹ ਜਿਹੜਾ ਫਾਲਟ ਆ ਕੂਲਿੰਗ ਟੈਂਪਰੇਚਰ ਸੈਂਸਰ ਜਿਹੜਾ ਲੱਗਿਆ ਹੁੰਦਾ ਬੱਸ ਦੇ ਵਿੱਚ ਤੇ ਸੈਂਟਰ ਦੇ ਵਿੱਚ, ਤੇ ਉਹ ਆ। ਤੇ ਆ ਦੂਸਰਾ ਜੋ ਫਾਲਟ ਆ ਰਿਹਾ ਆਪਾਂ ਏਸੀ ਇੰਜਨ ਸਟਾਰਟ ਕਰ EP ਦਾ ਫਾਲਟ ਆ ਰਿਹਾ। ਇਹਦਾ ਮਤਲਬ ਹੁੰਦਾ ਗੈਸ ਦਾ ਜਿਹੜਾ ਲੈਵਲ ਹੁੰਦਾ ਨਾ ਉਹ ਲੋ ਹੋ ਜਾਂਦਾ, ਕਿਤੇ ਨਾ ਕਿਤੇ ਲੀਕੇਜ ਆ। ਸਭ ਤੋਂ ਪਹਿਲਾਂ ਆਪਾਂ E1 ਫਾਲਟ ਨੂੰ ਕਲੀਅਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਪੈਨਲ ਦੇ ਬੈਕ ਸਾਈਡ ਜਿਹੜਾ ਕੂਲਿੰਗ ਸੈਂਸਰ ਵਾਇਰ ਆ ਡੈਮੇਜ ਆ, ਤੁਸੀਂ ਦੇਖ ਸਕਦੇ ਹੋ ਦੋਸਤੋ। ਇਹਦੇ ਕਰਕੇ ਪ੍ਰੋਪਰ ਕੰਮ ਨਹੀਂ ਕਰ ਰਿਹਾ ਹੈਗਾ। ਜਦੋਂ ਆਪਾਂ ਏਸੀ ਔਨ ਕਰਦੇ ਹਾਂ ਤਾਂ ਇਹ E1 ਦਾ ਫਾਲਟ ਦਿਖਾ ਰਿਹਾ, ਤੇ ਜਿਹਦੇ ਕਰਕੇ ਜੋ ਪਾਵਰ ਆ ਉਹ ਚਲੇ ਜਾਂਦੀ ਹੈ ਵਾਪਸ, ਤੇ ਸਟਾਰਟ ਨਹੀਂ ਹੋ ਰਿਹਾ। ਤੇ ਦੂਸਰਾ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ, ਉਹ ਕਾਹਦਾ ਫਾਲਟ ਆ ਰਿਹਾ। ਜਿਵੇਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਵੀ ਗੈਸ ਦਾ ਜਦੋਂ ਲੈਵਲ ਲੋ ਹੋ ਜਾਵੇ ਤਾਂ E1 EP ਆਊਗਾ ਫਾਲਟ, ਏਸੀ ਇੰਜਨ ਸਟਾਰਟ ਨਹੀਂ ਹੋਊਗਾ। ਜਿਹੜੇ ਮੇਰੇ ਭਰਾ ਆਟੋ ਕਾਰ ਏਸੀ ਦਾ ਕੰਮ, ਹੈਵੀ ਐਂਡ ਲਾਈਟ ਗੱਡੀਆਂ ਦਾ ਕੰਮ ਕਰਦੇ ਆ, ਕਦੇ ਵੀ ਤੁਸੀਂ ਜਦੋਂ ਕੰਮ ਕਰਦੇ ਹੋ ਇਹ ਫਾਲਟ ਆਉਂਦੇ ਆ। ਉਮੀਦ ਆ ਤੁਸੀਂ ਵੀਡੀਓ ਦੇਖ ਕੇ ਆਸਾਨੀ ਦੇ ਨਾਲ ਆਪਣਾ ਫਾਲਟ ਨੂੰ ਕਲੀਅਰ ਕਰ ਸਕਦੇ ਹੋ। ਤੇ ਜਿਹੜਾ EP ਫਾਲਟ ਆਉਂਦਾ ਕੋਡ ਡਿਸਪਲੇ ਦੇ ਉੱਪਰ, ਉਹ ਗੈਸ ਦਾ ਲੈਵਲ ਲੋ ਹੋ ਜਾਂਦਾ ਵਾ, ਤੇ ਉਹਦੇ ਕਰਕੇ ਏਸੀ ਇੰਜਨ ਸਟਾਰਟ ਨਹੀਂ ਹੋਊਗਾ। ਕੋਈ ਵੀ ਡਿਸਪਲੇ 'ਤੇ ਫਾਲਟ ਆ ਗਿਆ ਦੋਸਤੋ, ਤੁਹਾਡਾ ਇਹ ਏਸੀ ਇੰਜਨ ਸਟਾਰਟ ਨਹੀਂ ਹੋਊਗਾ। ਸੈਪਰੇਟ ਇਹ ਇੰਜਨ ਲੱਗਿਆ ਹੁੰਦਾ ਵਾ, ਤੇ ਇਹ ਤੁਹਾਡਾ ਏਸੀ ਇੰਜਨ ਸਟਾਰਟ ਨਹੀਂ ਹੋਊਗਾ। ਡਿਸਪਲੇ ਦੇ ਉੱਪਰ ਇਹ ਫਾਲਟ ਦਿਖਾਉਂਦਾ ਵਾ। ਤੇ ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਗੈਸ ਆਪਣੀ ਗੱਡੀ ਦੀ ਲੀਕ ਕਿੱਥੋਂ ਹੋ ਗਈ ਆ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ ਛੱਤ ਦੇ ਉੱਪਰ, ਤੇ ਬਹੁਤ ਮਾਈਨਰ ਲੀਕੇਜ ਆ, ਜਿਹਦੇ ਕਰਕੇ ਗੈਸ ਥੋੜ੍ਹੀ ਕਰਕੇ ਲੀਕ ਹੋ ਗਈ ਹੈ। ਤੇ ਆਜੋ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ, ਤੇ ਬਹੁਤ ਮਾਈਨਰ ਲੀਕੇਜ ਆ ਇਹਦੇ ਵਿੱਚ, ਤੇ ਜਿਹਦੇ ਕਰਕੇ ਗੈਸ ਹੌਲੀ ਲੀਕ ਹੋ ਗਈ। ਤੇ ਉਹਦੇ ਕਰਕੇ ਵੀ ਇਹ ਫਾਲਟ ਕਦੇ ਏਸੀ ਇੰਜਨ ਸਟਾਰਟ ਹੋ ਜਾਂਦਾ ਸੀ, ਕਦੇ ਨਹੀਂ ਹੁੰਦੀ। ਤੁਸੀਂ ਆਹ ਦੇਖ ਸਕਦੇ ਹੋ ਬਹੁਤ ਮਾਈਨਰ ਲੀਕ ਆ ਦੋਸਤੋ। ਆਹ ਦੇਖੋ ਗੈਸ ਹੌਲੀ ਇੱਥੋਂ ਲੀਕ ਹੋ ਗਈ, ਉਹਦੇ ਕਰਕੇ ਇਹ ਜੋ ਫਾਲਟ ਆਪਾਂ ਨੂੰ ਡਿਸਪਲੇ 'ਤੇ ਦਿਖਾ ਰਿਹਾ ਸੀਗਾ ਉਹ EP ਦਾ ਵਾ। ਕਿਤੇ ਵੀ ਗੈਸ ਲੀਕੇਜ ਆ, ਗੈਸ ਦਾ ਲੈਵਲ ਘੱਟ ਜਾਂਦਾ, ਤਾਂ ਉਹਦੇ ਕਰਕੇ ਇਹ EP ਦਾ ਫਾਲਟ ਡਿਸਪਲੇ ਦੇ ਉੱਪਰ ਦਿਖਾਉਂਦਾ, ਜਿਹਦੇ ਕਰਕੇ ਆਪਣਾ ਏਸੀ ਇੰਜਨ ਸਟਾਰਟ ਨਹੀਂ ਵੀ ਹੁੰਦਾ। ਤੇ ਬਹੁਤ ਸਾਰੇ ਜਿੱਦਾਂ ਇਹਦੇ ਵਿੱਚ ਸੈਂਸਰ ਲੱਗੇ ਹੋਏ ਨੇ, ਕੋਈ ਵੀ ਪ੍ਰੋਬਲਮ ਆ ਜਾਂਦੀ ਆ, ਇਹ ਅਲੱਗ ਪ੍ਰੋਬਲਮ ਆ ਜਿੱਥੇ ਹੈਗੀ ਆ ਉਹਦਾ ਫਾਲਟ ਡਿਸਪਲੇ ਦੇ ਉੱਪਰ ਦਿਖਾਉਂਦਾ। ਤੇ ਇਹਨੂੰ ਆਪਾਂ ਕਲੀਅਰ ਕਰਾਂਗੇ ਇੱਥੇ ਹੀ, ਇਹਨੂੰ ਆਪਾਂ ਕਾਪਰ ਵੈਲਡਿੰਗ ਕਰਾਂਗੇ, ਰਿਪੇਅਰ ਕਰ ਦੇਣਾ ਸਾਰੀ ਜਿਹੜੀ ਵੀ ਇਹਦੇ ਵਿੱਚ ਗੈਸ ਹੈਗੀ ਆ। ਹੁਣ ਪ੍ਰੈਸ਼ਰ ਭਰਿਆ ਹੋਇਆ ਇਹਦੇ ਵਿੱਚ, ਆਪਾਂ ਇਹਨੂੰ ਰਿਮੂਵ ਕਰਕੇ ਪ੍ਰੈਸ਼ਰ ਨੂੰ ਸਾਰਾ ਪ੍ਰੋਪਰ ਤਰੀਕੇ ਨਾਲ ਇਹਨੂੰ ਕਾਪਰ ਦਾ ਆਪਾਂ ਟਾਂਕਾ ਲਾਵਾਂਗੇ। ਤੇ ਜਿਹੜਾ ਇਹ ਫਾਲਟ ਦਿਖਾ ਰਿਹਾ ਤਾਂ ਆਪਾਂ ਇਹਨੂੰ ਕਾਪਰ ਦੀ ਵੈਲਡਿੰਗ ਦੇ ਰੋਡ ਦੇ ਨਾਲ ਆਪਾਂ ਇਹਨੂੰ ਵੈਲਡਿੰਗ ਕਰਾਂਗੇ, ਟਾਂਕਾ ਲਾਵਾਂਗੇ ਤੇ ਕਲੀਅਰ ਕਰਾਂਗੇ ਫਾਲਟ ਨੂੰ। ਉਸ ਤੋਂ ਬਾਅਦ ਹੀ ਆਪਾਂ ਵੈਕਿਊਮ ਕਰਕੇ ਗੈਸ ਇਹਦੇ ਵਿੱਚ ਫਿਲਿੰਗ ਕਰਾਂਗੇ, ਤੇ ਪ੍ਰੋਪਰ ਇਹਨੂੰ ਇਹਦੇ ਜੋ ਵੈਪਰੇਟ ਹੈ ਇਹਦੇ ਏਸੀ ਫਿਲਟਰ ਕਲੀਨਿੰਗ ਕਰਕੇ ਕੰਡੈਂਸਰ ਦੇ ਉੱਪਰ ਸਾਰਾ A to Z ਆਪਾਂ ਇੱਕ ਵਾਰੀ ਜੋ ਆ ਡਰਾਇਰ ਫਿਲਟਰ ਲੱਗਿਆ ਹੈ ਦੋਸਤੋ, ਇਹਨੂੰ ਵੀ ਆਪਾਂ ਰਿਮੂਵ ਕਰਕੇ ਚੈੱਕ ਕਰਾਂਗੇ, ਕਿਉਂਕਿ ਹੁਣ ਕਵਰ ਖੋਲ੍ਹੇ ਹੋਏ ਆ ਤੇ ਇਹ ਵੀ ਬਲੋਕ ਹੋ ਸਕਦਾ ਵਾ। ਜੇਕਰ ਇਹ ਵੀ ਬਲੋਕ ਹੁੰਦਾ ਵਾ ਤਾਂ ਏਸੀ ਇੰਜਨ ਸਟਾਰਟ ਨਹੀਂ ਹੋਊਗਾ। ਤੇ ਇਹਦਾ ਵੀ ਕੀ ਫਾਲਟ ਆਉਂਦਾ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਇਹਦੀ ਵੀ ਵੀਡੀਓ ਪਾਵਾਂਗੇ। ਜਦੋਂ ਇਹ ਚੋਕ ਹੋ ਜਾਂਦਾ ਵਾ ਤਾਂ ਡਿਸਪਲੇ ਦੇ ਉੱਪਰ ਕੀ ਫਾਲਟ ਆਉਂਦਾ, ਤੇ ਤੁਸੀਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਆਪਾਂ ਇਹ ਡਰਾਇਰ ਫਿਲਟਰ ਜਦੋਂ ਬੱਸ ਦਾ ਚੋਕ ਹੋ ਜਾਂਦਾ ਤੇ ਕੀ ਫਾਲਟ ਆਉਂਦਾ
ਉਹਦੀ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ ਆਪਣੇ ਚੈਨਲ ਦੇ ਉੱਪਰ। ਤੇ ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਣੀ ਆ। ਤੇ ਕਦੇ ਤੁਸੀਂ ਵੀ ਇੱਦਾਂ ਦਾ ਕੰਮ ਕਰਦੇ ਹੋ, ਕੋਈ ਤੁਹਾਡੇ ਕੰਮ ਦੇ ਵਿੱਚ ਇੱਦਾਂ ਦੀ ਕੋਈ ਰੁਕਾਵਟ ਆਉਂਦੀ ਆ ਫਾਲਟ ਦੇ ਵਿੱਚ, ਉਮੀਦ ਆ ਤੁਸੀਂ ਵੀਡੀਓ ਦੇਖ ਕੇ ਬਹੁਤ ਆਸਾਨੀ ਦੇ ਨਾਲ ਇਹਨਾਂ ਨੂੰ ਕਲੀਅਰ ਕਰ ਸਕਦੇ ਹੋ। ਤੇ ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਆਪਾਂ ਇਹ ਵੀ ਡਰਾਇਰ ਫਿਲਟਰ ਦੋਸਤੋ ਚੈੱਕ ਕਰ ਲਿਆ ਵਾ, ਇਹ ਓਕੇ ਆ ਬਿਲਕੁਲ, ਇਹ ਚੋਕ ਨਹੀਂ ਹੈਗੀ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਏਅਰ ਮਾਰ ਕੇ ਹੈ ਨਾ ਕਲੀਨ ਕਰਕੇ ਪ੍ਰੋਪਰ ਇਹਨੂੰ ਆਪਾਂ ਚੈੱਕ ਕੀਤਾ ਸੀਗਾ ਵੀ ਇਹ ਤਾਂ ਨਹੀਂ ਬਲੌਕ ਹੈਗੀ। ਤੇ ਕਿਉਂਕਿ ਹੁਣ ਉੱਪਰ ਕਵਰ ਖੋਲ੍ਹੇ ਹੋਏ ਸੀਗੇ ਤੇ ਇਹ ਬਿਲਕੁਲ ਓਕੇ ਆ। ਤੇ ਸਾਰਾ ਕੁਛ ਹੁਣ ਆਪਾਂ EP ਤੁਹਾਨੂੰ ਦਿਖਾਇਆ, E1 ਦਾ ਜੋ ਫਾਲਟ ਆ ਰਿਹਾ ਸੀ ਉਹ ਵੀ ਕਲੀਅਰ ਕਰਤਾ, EP ਦਾ ਵੀ ਫਾਲਟ ਕਲੀਅਰ ਕਰਤਾ। ਤੇ ਹੁਣ ਆਪਾਂ ਇਹਦੇ ਨੂੰ ਸਟਾਰਟ ਕਰਾਂਗੇ AC ਇੰਜਣ ਨੂੰ। ਸਾਰੇ ਫਾਲਟ ਕਲੀਅਰ ਹੋ ਗਏ, ਗੈਸ ਫਿਲਿੰਗ ਕਰਦੇ ਹਾਂ। ਤੇ ਆਜੋ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਫਿਰ AC ਇੰਜਣ ਸਟਾਰਟ ਕਰਦੇ ਹਾਂ। ਆਜੋ ਅੱਗੇ ਚੱਲਦੇ ਹਾਂ, ਵੀਡੀਓ ਦੇ ਨਾਲ ਜੁੜੇ ਰਹੋ।